ਅਤੇ ਉਸਤਾਦ ਜੀ ਇਹ ਤੁਸੀਂ ਜੜੀ ਬੂਟੀ ਕਿਉਂ ਮਾਰਦੇ ਪਏ ਆ ਪੌਦਿਆਂ 'ਚੋਂ ਅਤੇ ਇਹ ਸਫਾਈ ਕਿਉਂ ਜ਼ਰੂਰੀ ਹੈ? ਸਫਾਈ ਇਸ ਕਰਕੇ ਜ਼ਰੂਰੀ ਹੈ, ਇੱਕ ਤਾਂ ਇਹ ਕਿ ਪੌਦੇ ਦੀ ਖੁਰਾਕ ਲੈਂਦੇ ਆ, ਦੂਜਾ ਮੈਂ ਜੜੀ ਬੂਟੀਆਂ ਇੱਥੇ ਹੁੰਦੀਆਂ ਨਹੀਂ, ਉਹਦੀ ਵਜ੍ਹਾ ਕਿਸੇ ਮੈਂ ਸੱਦੇ ਬਾਅਦ ਪਹਿਲੇ ਕਰ ਲਿਆ। ਅੱਛਾ, ਇਹਦੇ ਥੱਲੇ ਮੈਂ ਨਾ ਛਾਪਰ ਵਿਛਾ ਦਿੱਤਾ ਸੀ। ਅੱਛਾ ਅੱਛਾ, ਛਾਪਰ ਵਿਛਾ ਕੇ ਨਿਸ਼ਾਨ ਲਾ ਤੇ ਜਿੰਨੇ ਇੱਥੇ ਦੇ ਵਿੱਚ ਅੰਬ ਦੀ ਗੁਟਲੀ ਲਾਣੀ ਸੀ ਉਹ ਹਿੱਸਾ ਮੈਂ ਚੋਂ ਅਖਰੋਦ ਕੇ ਉੱਥੇ ਮੈਂ ਗੁਟੀ ਲਾਤੀ, ਬਾਕੀ ਸਾਰਾ ਇਹ ਛਾਪਰ ਵਿਛਿਆ ਪਿਆ। ਅੱਛਾ, ਛਾਪਰ ਦੇ ਉੱਤੇ ਮਿੱਟੀ ਆ ਗਈ ਥੋੜੀ ਥੋੜੀ, ਤੇ ਮਿੱਟੀ ਜਿਹੜੀ ਹੈਗੀ ਆ ਉਹ ਛਾਪਰ ਨੂੰ ਖਰਾਬ ਨਹੀਂ ਹੋਣ ਦਿੰਦੀ, ਤੇ ਇਹ ਜੜੀ ਬੂਟੀ 'ਚ ਹੁੰਦੀ ਕੋਈ ਨਹੀਂ ਹੈਗੀ ਆ, ਜਦੋਂ ਦੇਖੋ ਇਹ 24 ਘੰਟੇ ਇਹ ਇੰਨੇ ਰਹਿੰਦੇ ਸਾਫ਼ ਸੁਥਰੇ। ਇੱਕ ਵਾਰੀ ਫਿਰ ਗੱਲ ਸਮਝਾ ਜਾਓ ਕਿ ਛਾਪਰ ਥੋੜੀ ਨਿਸ਼ਾਨਦੇਹੀ ਕਰਾਈਏ। ਆ ਛਾਪਰ, ਆ ਛਾਪਰ ਥੱਲੇ ਪੂਰੇ ਇੰਨੇ ਇੱਥੇ ਛਾਪਰ ਵਿਛਿਆ ਹੋਇਆ। ਅੱਛਾ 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 ਅੱਛਾ, ਛਾਪਰ ਜਿਹੜਾ ਨਾ ਉਹ ਜੜੀ ਬੂਟੀਆਂ ਨੂੰ ਨਹੀਂ ਯਾਨੀ ਉੱਪਰ ਨਹੀਂ ਆਉਣ ਦਿੰਦਾ। ਅੱਛਾ, ਨਹੀਂ ਇਹ ਤੁਸੀਂ ਪੌਦੇ ਵੀ ਖੜੇ ਸੀ, ਇਹ ਕਿੱਦਾਂ ਵਿਛਾਇਆ ਵਾ? ਇਹ ਅਸੀਂ ਯਾਨੀ ਛਾਪਰ ਦੇ ਛੋਟੇ ਛੋਟੇ ਪੀਸ ਸੀ ਜਿਹੜੇ ਅਸੀਂ ਖਾਦ ਦੀਆਂ ਬੋਰੀਆਂ ਖਿਲਾਦ ਨਾ ਖੇਤਾਂ ਵਿੱਚ, ਉਹਦੇ ਵਿੱਚੋਂ ਜਿਹੜਾ ਛਾਪਰ ਨਿਕਲਦਾ, ਮੈਂ ਤਾਂ ਪੁਰਾਣੇ ਛਾਪਰਾਂ ਨੂੰ ਪਾੜ ਕੇ ਸਿੱਧਾ ਪੱਧਰਾ ਕਰਕੇ ਤੇ ਜੋੜ ਕੇ ਤਹਿ ਬਤਹਿ ਲਾ ਕੇ ਤੇ ਉਹ ਪਾ ਲੇ, ਤੇ ਥੋੜਾ ਜਿਹਾ ਐਸਾ ਮੇਰਾ ਘਟ ਗਿਆ। ਉਹ ਮੈਂ ਜਿਹੜੇ ਪੁਰਾਣੇ ਥੈਲੇ ਹੁੰਦੇ ਗੱਟੂ ਪਾਟੇ ਹੋਏ ਕਣਕ ਦੇ ਭਰੇ ਹੋਏ ਜਿਹੜੇ ਬੇਕਾਰ ਹੋ ਜਾਂਦੇ ਆ, ਉਹਨਾਂ ਨੂੰ ਕਾਰਾਮੰਦ ਕਰਨ ਵਾਸਤੇ ਉਹਨਾਂ ਨੂੰ ਛੀੜ ਕੇ ਫਾੜ ਕੇ ਲੰਬਾ ਕਰਕੇ ਤੇ ਐਸੇ ਹਿੱਸੇ ਵਿੱਚ ਮੈਂ 5-6 ਗੱਟੂ ਵਿਛਾ ਤੇ ਵੀ ਛਾਪਰ ਘਟ ਗਏ ਸੀ, ਤੇ ਇਹ ਸੂਰਤ ਹਾਲ ਹੈਗੀ ਆ। ਹੁਣ ਜੜੀ ਬੂਟੀਆਂ ਇਸ ਕਰਕੇ ਨਹੀਂ ਫੁੱਟਦੀਆਂ ਪਈਆਂ ਕਿ ਇਹ ਛਾਪਰ ਜਿਹੜਾ ਵਾ ਉਹ ਥੱਲੇ ਵਿਛਿਆ ਹੋਇਆ, ਤੇ ਪੌਦਾ ਆਪਣੀ ਪੂਰੀ ਗਰੋਥ ਕਰ ਰਿਹਾ, ਤੇ ਇੱਕ ਤਾਂ ਇੱਕ ਥੱਲੇ ਨਮੀ ਰਹੇਗੀ ਗਰਮੀਆਂ ਨੂੰ, ਪਾਣੀ ਦੀ ਵੀ ਬੱਚਤ ਹੋਏਗੀ, ਕਿਸੇ ਟਾਈਮ ਪਾਣੀ ਨਹੀਂ ਵੀ ਹੁੰਦਾ, ਲੰਬੀ ਬੰਦੀ ਹੋ ਜਾਂਦੀ ਆ, ਨਹਿਰਾਂ ਸੁੱਕ ਜਾਂਦੀਆਂ, ਤੇ ਫਿਰ ਇਹ ਪੌਦੇ ਛੋਟੇ ਪੌਦੇ ਆ, ਇਹ ਬੱਚਿਆਂ ਤਰ੍ਹਾਂ ਪਾਲਣੇ ਪੈਂਦੇ ਆ। ਸਿਆਣੇ ਕਹਿੰਦੇ ਆ ਕਿ ਬੱਚਾ ਪਾਲਣਾ ਸੌਖਾ, ਅੰਬ ਦਾ ਪੌਦਾ ਪਾਲਣਾ ਔਖਾ। ਔਖਾ, ਇਹ ਸੂਰਤ ਹਾਲ। ਠੀਕ ਹੋ ਗਿਆ। ਲਓ ਜੀ ਨਾਜ਼ਰੀਨ, ਪਨੀਰੀ ਦੇ ਬਾਰੇ ਤੁਹਾਨੂੰ ਉਸਤਾਦਾਂ ਨੇ ਦੱਸ ਦਿੱਤਾ ਕਿ ਤੁਸੀਂ ਇਹਦੀ ਕਿੱਦਾਂ ਸਫਾਈ ਰੱਖਣੀ ਆ, ਕਿੱਦਾਂ ਮਾਹੌਲ ਠੰਡਾ ਰੱਖਣਾ। ਨੈਕਸਟ ਵੀਡੀਓ ਤੱਕ ਅਸੀਂ ਇਜਾਜ਼ਤ ਚਾਹੁੰਦੇ ਜੀ। ਅੱਲਾ ਹਾਫਿਜ਼।